وجرمي وإسرافي على نفسي وأتوب إليه. اللهم أجل ظهور إمامنا صاحب العصر والزمان وجعلنا من آبانه وأنصاره. رب صل على محمد وآل محمد. دعائیں دی قبولیت واسطے مل کے صلوات. جڑے پچھا میرا بیٹھے ہو مجلس دے طریقہ تو سونا کوئی نہیں، چونکہ یا مڑسا کٹ لو باہر یا دو قدم اگا ونجو تریا کنار کیوں آئے بیٹھے ہو، تھوڑی اپنی مجلس تے اپنے مولا کا ذکر تھوڑا جا ونجو نیڑے سلوات پاکا دی ذات تے پڑھ دیا. اللہ ماشاء اللہ علماء دا جرمٹ ہے، کوئی مجلس لمبی دا وقت نہیں، بالکل چند لمحات سارے مہمان ہیں. میں تائز میزبان آیا، وہ بھی میں کوئی نہیں، کوئی عنوان یا کوئی خطبہ کوئی دا وقت ہے نہیں. میں اپنے حاجی صاحب دے مرحوم دے ثواب واسطے دو فکر مصیب دے عرض کرے نا، تاکہ حصہ مکمل ہو بنے اور اپنے قبلہ نو ٹائم چلے بھی ہے. مصیب دا جملہ اتھوں شروع کراں جتھے قبلہ صاحب چھڑے دے بیان، جو لٹی ہوئیاں علی دیاں دھیاں کنا دا بڑے تامل نال سنیا نے، اے لٹ نہ پوے آ تا کوئی نہ پڑے آ، لٹ پئیے تا پڑی دیئے، بلکہ میرے مہربان علماء تعین کر کے پڑھ دین تو امام دی شہادت دے بعد ایک وقت وچ لٹ دو جگہاں تے پئی کہ نہ. جلدی میں مجلس شروع کر دیتی اور مقامن دے نیڑے ہاں. ایک وقت وچ دو جگہاں تے پئیے، بڑے غور نال سن لو یا جڑے بہ گئے ہو، ادو بہنا دے خیمے لوٹی دے پے ہیں، ادو برا دی لاش لوٹی دی پئی، رج کے لوٹے نے تا کہ ہم جو لوٹی ہوئی ہیں دیاں علی دیاں. کہ قبلہ صاحب ایک جملہ پڑھ دے ہیں شیخ جامعہ، وہ فرمائے دے ہیں جو جڑے لے بیراواں دے قاتل خیمے دے باہر ہوا ہے نہ لوٹن کاڑ، سہی بھی ہوئی ہیں زہرا جائیاں ایک بئی دی کنڈ دا وہ لالے آئے تے رل کے سانی زہرا دے پیچھو آئیں تے آدھیاں ہون سڈ پردے دے زامن بھران. واہ بھائی واہ سنی آئے کیتی نے، ہن سڈ باس نو جو سڈے خیمے اچ فوج آ گئی. مگر اتنے تفصیل بڑی ہے، میں اس پاسے نہیں، میں ایک روایت جناب نو سناواں. اے لٹی ہوئی زہرا جائیاں جڑے لے کوفے ابن زیاد دے دربار وچ پہنچیاں، ایک گوشے دے وچ آ کے علی دی دھی تھک کے بہ گئی. بانیاں دے زمرے وچ بیٹھی آئی قبلہ صاحب پڑھ دے ہن جو منہ دے اتنے وال دیتے ہوئے ہن تے اتنے دیتی ہوئی آئی مٹی، ایک گوشے دے وچ زہرا جائیاں ابن زیاد دے دربار وچ بیٹھی. سورہ ہود وچ اللہ فرمائندا ہے ولا ترکنو وللذین ظلموا فتمسکم النار، ظالم دے ظلم تے پردہ نہ دے ورنہ ظالم نال معاشر ال دے آڑے معاشور تھی سو. روایت تھوڑی جی اوکھی ہے، سادات مومنین تو معافی مانگ کے یہ جلے تھکی ہوئی علی دیاں دیاں آ بیٹھیاں نا ابن زیاد دے دربار وچ تے اس کمینے دے تخت دے اوتے سید الشہداء دا سر رہے. اس سر چا کے نا جولی وچ پایا ہے،
ਜਿਹੜੇ ਝੋਲੀ ਵਿੱਚ ਪਾਈ ਬੈਠਾ ਤਾਂ ਮਜ਼ਲੂਮ ਦੇ ਸਰ ਪਾਕ ਚੋਂ ਇੱਕ ਖੂਨ ਦਾ ਕਤਰਾ ਡਿੱਠ ਜਿਹੜਾ ਉਲਮਾ ਫਰਮਾਨੇ ਨੇ ਉਹਦੀ ਰਵਣ ਤੇ ਆਇਆ ਹੈ। ਬੜਾ ਦਰਦ ਥਿਆ ਜਿਹੜੇ ਰਵਣ ਦੇ ਉੱਤੇ ਖੂਨ ਦਾ ਕਤਰਾ ਆਇਆ ਹੈ। ਜਿਹੜੇ ਬਜ਼ੁਰਗ ਬੈਠੇ ਹੋ ਤੁਸੀਂ ਰਿਵਾਇਤ ਜਾਣਦੇ ਹੋ, ਜਿਹੜੇ ਨਵਾਰੇ ਦਿਨ ਉਹ ਪਰੇਸ਼ਾਨ ਹੋ ਸਕਣ, ਪਤਾ ਨਹੀਂ ਕਿ ਪਿਆ ਪੜਦਾ ਹੈ। ਮੈਂ ਜ਼ਿੰਮੇਦਾਰੀ ਨਾਲ ਹਵਾਲਾ ਚ ਦੇਣਾ, ਕਿਤਾਬ ਦਾ ਨਾਂ ਹੈ ਮਜਮਉਨ ਨੂਰੈਨ ਦੁਈਏ ਜਾਮਿਉਨ ਨੂਰੈਨ, ਇਹਦੇ ਵਿੱਚ ਰਿਵਾਇਤ ਨਕਲ ਹੈ। ਇਹ ਜਿਹੜੇ ਲਈ ਹਜ਼ਰਤ ਦੇ ਸਰ ਪਾਕ ਜੋ ਖੂਨ ਦਾ ਕਤਰਾ ਡੱਠਾ ਹੈ ਨਾ, ਤੇ ਇਹਦੀ ਰਾਨ ਤੇ ਆ ਜਾਏ। ਮੈਦਰ ਵੇਖ ਕੇ ਬਿਲਕੁਲ ਰੋਵਣ ਨਾ ਆਵੇ, ਤਾਂ ਵੇਦੇ ਮੈਦਰ ਰੋ ਦਰਦ ਹੋ ਜਸ, ਸ਼ਦੀਦ ਦਰਦ ਹੋ ਜਸ। ਇਹ ਦਰਦ ਕੋਲ ਉੱਠੇ ਆਏ, ਇਹਦੇ ਕੋਲ ਬੈਠੇ ਆਮ ਰਿਵਾਇਤਾਂ ਦੀ ਇਹ ਕਾਹਿਨ, ਇਹਨਾਂ ਨੂੰ ਆਦਾ ਹੈ ਜੋ ਇਹ ਕੋਈ ਤਰੀਕਾ ਦੱਸੋ ਜੋ ਮੇਰਾ ਦਰਦ ਖਲੋਵੇ, ਮੈਂ ਇਹਦਾ ਇਜ਼ਾਲਾ ਕਿਵੇਂ ਕਰ। ਹੁਣ ਲਫ਼ਜ਼ ਸੁਣੋ ਰਿਵਾਇਤ ਦਾ, ਇਹ ਕਾਇਨਾਤਿਨ ਕੁਮੀਆ ਅਮੀਰ ਅਲ ਮੋਮਿਨੀਨ, ਜਿਹਨਾਂ ਹੁਣ ਤਾਂ ਇਹਨੇ ਜਿੱਠਾ ਇੱਕ ਵਾਰੀ ਮੈਂ ਇੱਧਰ ਵੇਖਿਆ ਹੈ, ਗੱਲ ਇਸ਼ਾਰੇ ਵਾਲੀ ਹੈ। ਕੁਮੀਆ ਅਮੀਰ ਅਲ ਮੋਮਿਨੀਨ ਵਾਜ਼ਾ ਕਦਮ ਕਾ ਅਲਾ ਫਮ ਅਦੂ, ਜਿਹੜੇ ਅਰਬੀ ਜਾਣਦੇ ਹਨ ਉਹਨਾਂ ਹਾਏ ਕੀਤੀ ਹੋ ਸੀ, ਉਹਨਾਂ ਦਾ ਦਿਲ ਰੁਣਾ ਹੀ ਹੋ ਸੀ। ਜਿਹਨਾਂ ਨੂੰ ਸਮਝ ਨਹੀਂ ਆਈ ਮੈਂ ਇਤਰਾਮ ਨਾਲ ਤਰਜਮਾ ਕਰੇਂਦਾ, ਵਾਜ਼ਾ ਕਦਮ ਕਾ ਅਲਾ ਫਮ ਅਦੂ ਵੇ, ਕਮੀਨਾ ਏ ਕਾਇਨਾ ਦਿਨ ਕਮੀਨਾ, ਆਪਣਾ ਪੈਰ ਚਾ ਕੇ ਉੱਥੇ ਰੱਖ ਜਿੱਥੇ ਮੁਹੰਮਦ ਚੁੰਮਦਾ। ਜਲਦੀ ਸਮਝ ਆ ਗਈ, ਉੱਥੇ ਰੱਖ ਜਿੱਥੇ ਨਬੀ ਚੁੰਮ, ਜਿੱਥੇ ਜ਼ਹਰਾ ਬੋਸੇ ਦੇਂਦੀ ਆਈ। ਉਹ ਮੇਰੇ ਵਤਨ ਦੇ ਮਿਹਰਬਾਨਾ, ਮੈਂ ਤਾਂ ਇੱਕ ਵਹਿਣ ਪਿਆ ਕਰੇ ਨਾ ਤੇ ਦੁਆ ਪਿਆ ਕਰੇ ਨਾ, ਜਿਹੜੇ ਲਈ ਇਸ ਕਮੀ ਨੇ ਬੇਅਦਬੀ ਕੀਤੀ ਹੈ ਨਾ, ਜਿਵੇਂ ਚੁੰਡ ਚ ਵਹਿਣ ਬੈਠੀ ਆਈ, ਠੱਡਾ ਸਾ ਵਰਕੇ ਆਦੀ ਜ਼ਾਲਿਮਾ, ਇੱਥੇ ਤਾਂ ਮਾਂ ਜ਼ਹਰਾ ਬੋਸੇ ਦੇਂਦੀ ਆਈ, ਇੱਥੇ ਤਾਂ ਮੇਰਾ ਨਾਨਾ ਚੁੰਮਦਾ ਚੁੰਮਦਾ ਰਜਦਾ ਨਾ, ਜ਼ਾਲਿਮਾ ਆਇਆ ਨਹੀਂ ਹੋ ਆਇਆ, ਬਹਿਣਾ ਦੇ ਸਾਹਮਣੇ ਬਿਰਾਵਾਂ ਦੀ ਬੇਅਦਬੀ ਨਹੀਂ ਕਰੀ। ਇੱਜ਼ਤ ਅਲੀ ਹੋ ਜਿਹੜੇ ਲਈ ਜ਼ਾਲਿਮ ਦਾ ਬੇਅਦਬੀ ਕਰਨਾ ਦਰਦਾ ਮਾਰੀ, ਤਵੱਕਲ ਦੀ ਕਮਰ ਬਣ ਕੇ ਉੱਠੀਏ ਤੇ ਬਾਬੇ ਅਲੀ ਦੇ ਲਹਿਜੇ ਚ ਬੋਲੀਏ, ਅੱਲਾ ਦੀ ਤੌਹੀਦ ਨਾਨੇ ਦੀ ਰਿਸਾਲਤ ਵਤ ਬਿਰਾ ਹੁਸੈਨ ਦੀ ਸ਼ਹਾਦਤ, ਮੈਂ ਤੈਨੂੰ ਉਸ ਪਾਸੇ ਲਾਈ ਨਹੀਂ ਗਿਆ ਜਿਹਦੇ ਤੈਨੂੰ ਜਗਾਈ ਆ, ਤੇ ਤੇਰੇ ਕੋਲੋਂ ਦੋ ਨਾਰੇ ਸੁਣਾ ਤੇ ਸਲਵਾਤ, ਚੁਕੇ ਵਕਤ ਨਾ ਮੈਂ ਬੜਾ ਜਲਦੀ, ਚੁਕਿ ਮੇਰੇ ਮਹਿਮਾਨ ਬੈਠੇ ਹਨ, ਮੈਂ ਜ਼ਮੀਨ ਵੀ ਹਮਵਾਰ ਨਹੀਂ ਕੀਤੀ ਮਸਾਹਿਬ ਵਾਸਤੇ, ਬੜਾ ਜਲਦੀ ਪੜ ਛੋੜਿਆ ਹੈ। ਇਹ ਦਰਦਾਂ ਮਾਰੀ ਉੱਠੀਏ ਤੇ ਪਿਓ ਦੇ ਲਹਿਜੇ ਚ ਬੋਲੀ, ਤੇ ਜਿਵੇਂ ਦਰਬਾਰ ਦੇ ਆਖਰੀ ਕੋਨੇ ਚ ਅਲੀ ਦਾ ਬੁੱਢੜਾ ਜਿਹਾ ਸਾਹਬੀ ਬੈਠਾ, ਅੱਖੀ ਤੂੰ ਨਬੀਨਾ, ਕਦੀ ਅੱਖੀ ਜੰਗ ਚ ਸ਼ਹੀਦ ਹੋ ਗਈਆਂ, ਜਦੋਂ ਲਹਿਜਾ ਸੁਣਿਆ ਸੁਣਾ ਇਹਨੇ ਸੋਟੀ ਦੇ ਆਸਰੇ ਤੇ ਉੱਠਿਆ, ਇੱਕ ਸਿਪਾਹੀ ਦਾ ਮੋਢਾ ਹਲਾਇਆ ਤੇ ਮੋਢਾ ਹਲਾ ਕੇ ਆਦਾ, ਮੈਂ ਬੁੱਲਦਾ ਨਹੀਂ, ਮੈਂ ਅਲੀ ਦੇ ਖੁਤਬੇ ਸੁਣੇ, ਮੈਂ ਲਹਿਜੇ ਤੂੰ ਬੜਾ ਵਾਕਿਫ ਹਾਂ, ਦਰਬਾਰ ਚ ਅਲੀ ਆ ਗਿਆ, ਅਲੀ ਦਾ ਕੋਈ ਪੁੱਤਰੇ ਮੇਰੇ ਮਿਹਰਬਾਨ, ਆਓ ਵਤਨ ਵਾਲੇ ਆਓ, ਸਿਪਾਹੀ ਭਾਵੇਂ ਦੁਸ਼ਮਣ ਆਈ, ਅਦੇ ਸ਼ੁਕਰ ਕਰ ਰੱਖੀ ਕੋਈ ਨੀ, ਅਦੇ ਬਾਈ ਜਾਨ ਸ਼ੁਕਰ ਦੀ ਤੂੰ ਆ ਕਿਉਂ ਮੰਗੇ ਨਾ, ਅੱਖੀ ਹੋਵੇ ਨਾ ਅਲੀ ਦੇ ਪੁੱਤਰ ਦੀ ਜ਼ਿਆਰਤ ਕਰ ਲਈਆ, ਅਦੇ ਤਈ ਦਾ ਗਿਆਮ ਸ਼ੁਕਰ ਕਰ, ਬੋਲਣ ਵਾਲਾ ਅਲੀ ਨਹੀਂ, ਅਲੀ ਦਾ ਪੁੱਤਰ ਨਹੀਂ, ਅਲੀ ਦੀ ਵੱਡੀ ਧੀ ਏ, ਬਿਸਮਿਲਲਾ, ਸਰ ਤੇ ਚਾਦਰ ਕੋਈ ਨਹੀਂ ਮੈਂ ਨੌਕਰਾਂ, ਬਾਬੇ ਦੇ ਲਹਿਜੇ ਚ ਬਿਰਾ ਦਾ ਖੁਤਬਾ ਪੜਦੀ ਪਈ ਏ, ਉਹ ਮੇਰੇ ਮਿਹਰਬਾਨ ਹੋਏ ਔਖਾ ਦਰਬਾਰ ਆਇਆ, ਮਗਰ ਇਸ ਦਰਬਾਰ ਤੋਂ ਹੀ ਔਖਾ ਦਰਬਾਰ ਆਇਆ ਯਜ਼ੀਦ ਦਾ, ਜਦੋਂ ਉਸ ਦਰਬਾਰ ਚ ਪਹੁੰਚੀਏ ਪਹਿਲੇ ਤਬਾ ਲਾਏ ਨਾ ਬਿਗਾ ਲਾਏ ਨਾ ਜੁਮਰੀ ਆਏ ਨਾ, ਮੇਰੇ ਮਿਹਰਬਾਨ ਹੋ ਜਦਾਂ ਬੋਲੀਏ ਦਰਬਾਰ ਚੁੱਪ ਹੋ ਗਈਏ, ਜਿਹੜੇ ਰੋਵਣ ਆਏ ਬੈਠੇ ਹੋ ਭਰੇ ਦਰਬਾਰ ਦਾ ਜਾਇਜ਼ਾ ਲੈ ਕੇ ਆਦੀਏ, ਕੋਈ ਨਹੀਂ ਤੁਹਾਡੇ ਚ ਗੈਰਤ ਮੰਦ,
ਲੋਕਾਂ ਦੀ ਗੈਰਤ ਨੂੰ ਅਲੀ ਦੀ ਜੀ ਚੈਲੰਜ ਕੀਤਾ ਹੈ। ਦਰਬਾਰੀਆਂ ਸਰ ਜਾਣ, ਬੀਬੀਆਂ ਦੀ ਕੋਈ ਤਬੇ ਹਿਆ ਤੋਂ ਪੁੱਛਿਆ, ਮੈਂ ਮੁਹੰਮਦ ਦੀ ਜੀ ਮੇਰੀ ਮਾਂ ਬਤੂਲ ਇਜਾਜ਼ਾ ਲੈ ਆਉਂ ਗੱਲ ਕਰਨ ਦੀ ਦੇਰ ਆਈ ਆ, ਸਫੀਰ ਤੋਂ ਕੁਰਸੀ ਛੁੱਟ ਗਈ ਏ, ਸਾਹਮਣੇ ਆ ਗਿਆ ਜਾਈ ਸ਼ਰਾਬੀਆ, ਤੂੰ ਤਾਂ ਨਾ ਮੈਂ ਬਾਗੀ ਮਰਾਇਆ ਏ, ਉਹ ਜ਼ਾਲਿਮਾ ਉਹ ਮਜ਼ਦੂਰ ਦਾਦੀ ਖੜੀ ਏ, ਮੈਂ ਮੁਹੰਮਦ ਦੀ ਧੀ ਅਸਾਂ ਤਾਂ ਆਪਣੇ ਨਬੀ ਦੀ ਸਵਾਰੀ ਦੇ ਸੁਭਾ ਦਾ ਹੀ ਇਹਤਰਾਮ ਕਰੇ ਨੇ ਆਏ, ਅੱਲਾ ਜਾਣੇ ਕਿਹੋ ਜਿਹਾ ਕਲਮਾ ਪੜੀ ਆਈ ਤੇਰੇ ਸਾਹਮਣੇ ਤੇਰੇ ਨਬੀ ਦੀ ਅਧੀਓ ਵਸਦਾ ਰਹੇ ਜ਼ਾਰਾ ਰਾਜ਼ੀ ਹੋਈ। ਆਖਰੀ ਮਿੰਟ ਮੈਂ ਤਾਂ ਦੁਆ ਪਿਆ ਦੇਲਾ, ਜਿਹੜੇ ਵੇਲੇ ਬੋਲੀਏ ਤੇ ਸਫੀਰ ਉੱਠਿਆ ਏ, ਆਦਾ ਓ ਕਮੀਨਾ ਤੂੰ ਸ਼ਰਾਬ ਦੇ ਨਸ਼ੇ ਚ ਮਸਤ ਬੈਠਾ ਏ, ਕੈਦੀ ਤਾਂ ਥੱਕ ਪਏ, ਆਦਾ ਤੈਨੂੰ ਕਿਵੇਂ ਪਤਾ ਏ ਜੋ ਕੈਦੀ ਥੱਕ ਪਏ, ਆਦਾ ਹੋਰ ਕੋਈ ਪਤਾ ਨਹੀਂ ਜਿਨ੍ਹਾਂ ਦੀ ਛੋਟੀ ਔਲਾਦ ਏ, ਹੋਰ ਕੋਈ ਪਤਾ ਨਹੀਂ ਓ ਜਿਹੜੀ ਛੋਟੀ ਕੈਦੇਣੇ, ਕਈ ਵੇਲੇ ਸੱਜਾ ਪੈਰ ਚਾਹੀਦੀ, ਕਈ ਵੇਲੇ ਖੱਬਾ ਚਾਹੀਦੀ, ਆਦੀ ਏ ਸੱਜਾਦ ਮੇਰੇ ਪੈਰਾਂ ਤੇ ਵਰਾ ਮਾਵੇ, ਮੈਂ ਖੜੀ ਖੜੀ ਥੱਕ ਪਈ ਆ, ਇਜਾਜ਼ਾ ਲਿਓ ਇਦੂ ਤੇ ਹਾਲਤ ਆਈ, ਇਦੂ ਕਿਹੜੀ ਹਾਲਤ, ਇੱਕ ਸ਼ਾਮੀ ਏ ਜਿਹੜਾ ਭਜਦਾ ਆਇਆ ਏ, ਆਦਾ ਯਜ਼ੀਦ ਮੁਬਾਰਕ ਵੀ ਤੇਰੀ ਫਤਿਹ ਹੋਈ ਏ, ਬਿਸਮਿਲਲਾ ਮੁਕਦੀ ਪਈ ਏ ਮਜਲਸ, ਯਜ਼ੀਦ ਮੁਬਾਰਕ ਵੀ ਤੇਰੀ ਫਤਿਹ ਹੋਈ ਏ, ਮੁਬਾਰਕ ਦੇਵਣ ਦੇ ਬਾਅਦ ਵੱਤ ਮਾਫੀ ਪਿਆ ਮੰਗਣਾ, ਨਾਰਾਜ਼ ਨਾ ਹੋਇਆ ਏ, ਉਸ ਪਾਸੇ ਬਿਠਿਆ ਜਿਹੜੇ ਪਾਸੇ ਅਹਿਲੇ ਬੈਤ ਨਬੂਵਤ ਦੇ ਪਰਦਾਦਾਰ ਏ, ਇੰਜੇ ਮਸਤੂਰਾਂ ਦੇ ਪਾਸੇ ਵੇਖਿਆ ਦਾ ਯਜ਼ੀਦ, ਮੁਬਾਰਕ ਬਾਦੀ ਦੇ ਬਦਲੇ ਜੀਆ ਬੱਚੀ ਦੇ ਮੈਂ ਕਨੀਜ਼ ਬਣੇ ਲਿਆ, ਆਜਾ ਮੇਰੇ ਬੱਚੇ ਗੁਖਿਦੇ ਸੀ, ਬਿਸਮਿਲਲਾ ਇਜ਼ਾ ਦਲਿਆ ਜਦ ਐਸਾ ਖਿਆ ਜੋ ਮੈਂ ਕਨੀਜ਼ ਬਣੇ ਲਿਆ, ਜਿਹੜਾ ਦੁਖੀ ਆਈ ਬਿਮਾਰ ਕਮਰ ਤੇ ਹੱਥ ਰੱਖ ਕੇ ਉੱਠਿਆ ਏ, ਸ਼ਾਮੀ ਦੇ ਪਾਸੇ ਵੇਖਿਆ ਦਾ ਸ਼ਾਮੀ ਆ, ਇੰਨਾ ਮਾਯੂਰੀ ਦੁੱਲਾ ਪੜੇ ਆਦਿਆ ਪੜਿਆ ਸਯਦਾ ਦਇਓ ਅਸਾਏ, ਕੁੱਲਾ ਸਾਲੋ ਕੋ ਮਲੇ ਅਜਰਨ ਇਲਲ ਮਵੱਦਾ ਤਫਿਲ ਗੁਰਬਾ ਪੜਿਆ, ਆਦਿਆ ਪੜਿਆ ਸਯਦਾ ਦਇਓ ਅਸਾਏ, ਅੱਜ ਜੋੜ ਕੇ ਸ਼ਾਮੀਆ ਦੇ ਕੇ ਦੀ ਦਰਵਾਜ਼ ਨਾ ਹੋਵੇ, ਤੇਰੇ ਮੂੰਹ ਤੇ ਝੂਠ ਨਹੀਂ ਜੁੜਦਾ, ਇਹ ਐਤਾ ਤਾਲ ਮੁਹੰਮਦ ਦੀ ਸ਼ਾਨ ਚ ਨਾਜ਼ਲ ਹੋਈ ਹੈ, ਅੱਲਾ ਦੇ ਲਾਤ ਦਸਤੋ ਕੋਲੇ ਉਸ ਲਈ ਸਜਾਦਾ ਦਜ ਦੇ ਇਸ਼ਾਰਾ ਕੀਤੇ ਸ਼ਬੀਰ ਦੀ ਧੀਏ, ਸਯਦਾ ਦੇ ਸੁਝਾੜ ਮੈਂ ਜ਼ੈਨ ਲਾਬ ਦੀਲਾ, ਇਜ਼ਾ ਚਾਲੀਏ ਪਤਾ ਨਹੀਂ ਕਿਆਮਤ ਕਿਉਂ ਨਾ ਗਈ, ਹੁਣ ਜਿਹੜੇ ਲੈ ਬੀਬੀ ਬੋਲੀਏ ਯਾਨੀ ਦਾਦਾ ਬੀਬੀ ਦੱਸਾ ਤੇਰਾ ਵੱਡਾ ਨੁਕਸਾਨ ਕਿਹੜਾ ਏ, ਅਲੀ ਦੀ ਧੀਆ ਦੀ ਜ਼ਾਲਿਮਾ ਮੇਰਾ ਕੇ ਬਚਾਈ, ਰੁਕਾ ਦੇਵਾ ਕੇ ਬਚਾਈ, ਵਤਨ ਛੁੜਾਈ ਅੱਜ ਨਹੀਂ ਉਹ ਪੜਨ ਦਿੱਤਾ, ਤੋ ਮੁਹਰਮ ਨੂੰ ਤੱਤੀ ਰੇਤ ਤੇ ਬਹਾਈ, ਸੱਤ ਨੂੰ ਪਾਣੀ ਬੰਦ ਕਰਾਈ, ਤਾਂ ਮੁਹਰਮ ਦਾ ਦੇ ਚੜਿਆ ਜ਼ਹਰਾ ਤੇ ਬੁਆਖ ਤੇ ਲੋਟੀ ਪਵਾਈ, ਬੀਬੀਆਂ ਦੀ ਇਹ ਗੱਲ ਮੁੱਕੀ ਕੋਈ ਨਹੀਂ ਚਾਦਰ ਲੁਟਾਈ, ਉਹ ਬੇਹਿਆ ਮੈਂ ਪਰਦਾ ਦਾਰ ਆਏ ਬਜ਼ਾਰ ਵੀ ਖੈਲੀ, ਥੱਕਾ ਬੈਠੋ ਮੈਂ ਤਾਂ ਮੈਂ ਕੀ ਕਰ ਸਕਦਾ, ਵੱਡਾ ਕੀ ਜੋ ਬਾਜ਼ਾਰ ਵੀ ਖੈਲੀ, ਠੱਡਾ ਸਾ ਬਣ ਗਿਆ ਦੀਏ ਜ਼ਾਲਿਮਾ, ਮੇਰੇ ਜਿਤਨੇ ਨੁਕਸਾਨ ਹਰ ਤੂੰ ਵੱਡਾ ਨੁਕਸਾਨ ਹੈ ਜਿਹੜਾ ਤੇਰੇ ਨਾਲ ਬੁਲੇਂਦੀ ਖੜੀ ਹੈ, ਬੀਬੀ ਅੱਜ ਆਈ ਮੇਰਾ ਬੋਲਣ ਕੁਝਿਆ ਤੇਰਾ ਦਰਬਾਰ ਕੁਝਿਆ, ਆਪਣੇ ਦੁੱਖਾਂ ਦੀਆਂ ਵਕਾਲਤ ਕਰੇ ਦੀ ਆਈ, ਅਕਲਾ ਮਾਰ ਗਿਆ ਦੀ ਆਈ, ਆ ਮੌਤ ਵੇਂਦੀ ਮੈਂ ਉਜੜੀ ਖੂ ਤੇਰੇ ਨਾਲ ਨਾ ਬੋਲਣਾ ਪਾਉਂਦਾ, ਆਦੀ ਆਈ ਮੇਰੀ ਤਰਜ਼ ਕਲਾ